पंजाब सरकार प्रदेश के स्कूल प्रिंसिपलों को शिक्षण एवं मैनेजमेंट के तौर तरीके सिखाने के लिए सिंगापुर स्थित प्रिंसिपल अकेडमी भेजने का क्रम जारी रखे हुए है। इसी कड़ी में एक बार फिर 36-36 के दो बैच यानी कि कुल 72 प्रिंसिपलों को आज ट्रेनिंग के लिए सिंगापुर भेजा जा रहा है। सीएम भगवंत मान ने प्रिंसिपलों के दोनों बैच को हरी झंडी दिखाकर रवाना किया। ये प्रिंसिपल सिंगापुर की अकेडमी में 24 जुलाई से 28 जुलाई 5 दिन प्रशिक्षण प्राप्त करेंगे, फिर पंजाब लौटकर हासिल किए गए प्रशिक्षण का फायदा राज्य के स्कूल छात्र और स्टाफ में साझा करेंगे। आपको बता दें, सीएम भगवंत मान सभी टूर को चंडीगढ़ से रवाना कर रहे हैं। इस दौरान उनके साथ शिक्षा मंत्री हरजोत बैंस भी उपस्थित रहते हैं। आज पंजाब दे विच जो असी म्यारी विद्या उच्च पदरी सिक्ख्या देन दी जो गरंटी असी दित्ती सी, उहदे च उस कड़ी दे विच अज एक होर मील पत्थर साबित हो रहा है कि अज साडा तीजा बैच स्कूलां दे प्रिंसीपलां दा उह सिंगापुर प्रिंसीपल ट्रेनिंग अकैडमी दे विच जाके ट्रेनिंग लैण वास्ते रवाना हो रहा है। अज टोटल 76 अज 72 अज प्रिंसीपल जा रहे ने, ते इदू पहलां वाले दो बैच भी तुसीं इसे जगह ते तुहाडे अपने कैमरे राहीं तुसीं पूरी दुनिया नूं इनफॉर्मेशन दित्ती है। सो साडा मकसद है कि साडी एजुकेशन नूं असीं वर्ल्ड क्लास बनाईए, उहदे च भावें प्रिंसीपल्स दी या टीचरां दी टीचिंग दे नवें नवें तरीके पढ़ाउण दी ट्रेनिंग होवे, भावें साडे सरकारी स्कूलां दे बच्चियां नूं इसरो दे विच ले जा के चंद्रयान 3 दी लाइव लॉन्चिंग दिखाउणी होवे, भावें वोकेशनल कैंप लगाउणे होण, भावें छुट्टियां दे विच बच्चियां नूं होर एक्टिविटीज़ ते लाया जावे। स्कूल ऑफ एमिनेंस जिहड़ा उहदे विच बहुत सारियां एक्टिविटीज़ शुरू हो चुकियां ने और सानूं थोड़े थोड़े रिजल्ट आउण लग गए ने कि बच्चे बहुत इंट्रस्ट दिखा रहे ने। उस दिन भी तुसीं एक प्रेस कॉन्फ्रेंस मुख्यमंत्री रिहायश ते होई सी तां जिहड़े बच्चे इसरो गए सी उहनां चों 4-5 बच्चे इहो जिहे सी जो प्राइवेट स्कूलां चों हटा के मापिआं ने सरकारी स्कूलां च भेजे ने। ये यकीन जिहड़ा बहुत वड्डी गल है, सो यकीन बनता जा रहा है और यकीन तां बनूगा जे बच्चे रिजल्ट देणगे स्कूल च भी ते बच्चों दे बौद्धिक विकास की झलक जिहड़ी मापिआं नूं भी मिलेगी घरें, तां ये यकीन बनूगा। पेरेंट टीचर मीटिंग शुरू होईआं ने पहली बार ताकि टीचरां नूं ये पता लग सके कि बच्चा स्कूल तो बाहर जाके छुट्टी तो बाद किहड़ियां एक्टिविटीज़ करदा है, किहड़ी कित्थे रहिंदा है, ते टीचर अध्यापकां नूं ये पता लग सके कि बच्चा जिहड़ा उह जदों साडे कोले आउंदा है वापस तां उह साडा जिहड़ा पढ़ाया होया लैसन है कि उहदे माइंड 'च उस वेले तक रहिंदा है जां उह किसे
ਗਲਤ ਸੰਗਤ ਦਾ ਸ਼ਿਕਾਰ ਨਾ ਹੁੰਦਾ ਹੋਵੇ। ਦੂਜੇ ਪਾਸੇ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਸਾਡਾ ਬੱਚਾ ਸਕੂਲ 'ਚ ਕੀ ਕਰ ਰਿਹਾ, ਕਿਹੜੀ ਕਲਾ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ 'ਤੇ ਧਿਆਨ ਦੇਣ ਦੀ ਲੋੜ ਹੈ। ਸੋ ਪੇਰੈਂਟ ਟੀਚਰ ਮੀਟਿੰਗ ਜਿਹੜੀਆਂ ਉਹ ਸਫਲਤਾਪੂਰਵਕ ਚੱਲ ਰਹੀਆਂ ਨੇ। ਇਹਨਾਂ ਜਿਹੜੇ ਅੱਜ ਪ੍ਰਿੰਸੀਪਲ ਜਾ ਰਹੇ ਨੇ, 92-93% ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ, ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿਲੇ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ, ਔਰ 5-6 ਦਿਨ ਦਾ ਟੂਰ ਹੈ। ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ। ਸਮਝ ਲਓ ਰੇਤੀ ਜਿਹੜੀ, ਜਿਵੇਂ ਆਪਾਂ ਕੋਈ ਦਾਤ ਤਿੱਖਾ ਕਰਦੇ ਹਾਂ ਆਪਾਂ, ਉਹ ਰੇਤੀ ਲਾਉਣੀ ਪੈਂਦੀ ਹੈ। ਉਹ ਰੇਤੀ ਜਿਹੜੀ ਹੈ ਸਾਡੇ ਬੱਚਿਆਂ ਦੇ ਦਿਮਾਗ ਨੂੰ, ਚਾਹੇ ਉਹ ਸਾਇੰਸ ਵਾਲੀ ਰੇਤੀ ਹੈ, ਚਾਹੇ ਮੈਥ ਵਾਲੀ ਰੇਤੀ ਹੈ, ਚਾਹੇ ਸਪੋਰਟਸ ਵਾਲੀ ਰੇਤੀ ਹੈ, ਉਹ ਰੇਤੀ ਲੱਗ ਜੇ ਤਾਂ ਸਾਡੇ ਬੱਚੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਪੰਜਾਬ ਦਾ ਨਾਂ ਚਮਕਾਉਣ ਦੇ ਕਾਬਿਲ ਨੇ, ਚਮਕਾ ਵੀ ਰਹੇ ਨੇ। ਆਪਾਂ ਦੇਖਦੇ ਹਾਂ ਕਈ ਤਾਂ ਸਪੋਰਟਸ ਦੇ ਵਿੱਚ ਇੱਦਾਂ ਦੀਆਂ ਅਚੀਵਮੈਂਟਸ ਹੁੰਦੀਆਂ ਨੇ ਕਿ ਉਹਨਾਂ ਕੋਲ ਸ਼ੂ ਨਹੀਂ ਹੁੰਦੇ, ਕਿ ਆਪਣੇ ਬੂਟ ਨਹੀਂ ਸੀ ਜੀ, ਫਿਰ ਵੀ ਕਿਸੇ ਸੂਏ ਦੇ ਜਾਂ ਕਿਸੇ ਨਦੀ ਦੇ ਜਾਂ ਕਿਸੇ ਨਹਿਰ ਦੇ ਕਿਨਾਰੇ ਭੱਜ ਭੱਜ ਕੇ ਉਹਨੇ ਪ੍ਰੈਕਟਿਸ ਕੀਤੀ ਅਤੇ ਉਹ ਗੋਲਡ ਮੈਡਲ ਜਿੱਤਿਆ ਕਿਸੇ ਚੈਂਪੀਅਨਸ਼ਿਪ 'ਚੋਂ। ਸੋ ਅਸੀਂ ਹਰ ਫੀਲਡ ਦੇ ਵਿੱਚ ਯੂਥ ਨੂੰ ਜਿਹੜਾ ਇਨਕਰੇਜ ਕਰ ਰਹੇ ਹਾਂ, ਉਹਨੂੰ ਪ੍ਰੇਰਨਾ ਦੇ ਰਹੇ ਹਾਂ ਕਿ ਜਿਹੜਾ ਤੁਹਾਡਾ ਫੀਲਡ ਹੈ, ਜਿਹੜਾ ਵੀ ਤੁਹਾਨੂੰ ਮਨਪਸੰਦ ਤੁਹਾਡਾ ਵਿਸ਼ਾ, ਤੁਸੀਂ ਉਹਨੂੰ ਚੁਣੋ ਅਤੇ ਉਸ ਵਿਸ਼ੇ ਨੂੰ ਪੜ੍ਹਾਉਣ ਵਾਸਤੇ ਵਧੀਆ ਤੋਂ ਵਧੀਆ ਕੋਚ, ਵਧੀਆ ਤੋਂ ਵਧੀਆ ਟੀਚਰ ਦੇਣਾ ਸਾਡਾ ਕੰਮ ਹੈ। ਅੱਜ ਇੱਕ ਮੀਟਿੰਗ ਹੈ, ਇਸ ਤੋਂ ਬਾਅਦ ਜਾ ਕੇ ਉਹਦੇ ਵਿੱਚ, ਉਹ ਵੀ ਕਿਉਂਕਿ ਐਜੂਕੇਸ਼ਨ ਨਾਲ ਸੰਬੰਧਿਤ ਹੈ, ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ। ਜਿਹੜੀ ਅਸੀਂ ਅਨਾਊਂਸ ਕੀਤਾ ਕਿ UPSC ਦੀ ਟ੍ਰੇਨਿੰਗ ਅਸੀਂ ਬੱਚਿਆਂ ਨੂੰ ਦੇਣੀ ਹੈ, ਕਿਉਂਕਿ ਜ਼ਿਆਦਾਤਰ ਅਨੈਲਿਸਿਸ ਕੀਤਾ ਗਿਆ ਸਾਡੇ ਬੱਚੇ ਪਲੱਸ ਟੂ ਕਰਨ ਤੋਂ ਬਾਅਦ ਆਈਲੈਟਸ ਕਰਕੇ ਬਾਹਰ ਜਾਣ ਨੂੰ ਪ੍ਰੈਫਰ ਕਰਦੇ ਆ। ਇੰਜੀਨੀਅਰਿੰਗ ਕਾਲਜ ਜਾਂ ਟੈਕਨੀਕਲ ਕਾਲਜਾਂ ਦੀ ਜਿਹੜੀ ਐਡਮਿਸ਼ਨ ਹੈ ਉਹ ਬਹੁਤ ਘੱਟ ਗਈ ਹੈ। ਸੋ UPSC ਦੀ ਟ੍ਰੇਨਿੰਗ ਦੇਣ ਵਾਸਤੇ, ਕਿਉਂਕਿ ਮਹਿੰਗੀ ਆ ਉਹ ਟ੍ਰੇਨਿੰਗ, ਉਹਦੇ 8 ਸੈਂਟਰ ਖੋਲ੍ਹਣ ਵਾਸਤੇ ਅਸੀਂ ਅਨਾਊਂਸ ਕੀਤਾ ਸੀ। ਅੱਜ ਉਹਦੇ ਉਹਨਾਂ ਸੰਬੰਧੀ ਮੀਟਿੰਗ ਹੈ ਕਿ ਉਹ 8 ਸੈਂਟਰ ਬਿਲਕੁਲ ਫਰੀ ਆਫ ਕੋਸਟ, ਔਰ ਸਾਰੇ ਚਾਹੇ ਜਿਹੜਾ ਮਰਜ਼ੀ ਹੈ, ਚਾਹੇ ਜਨਰਲ 'ਚ ਨੇ, ਚਾਹੇ ਉਹ ਕਿਸੇ SC ਵਰਗ ਨਾਲ ਸੰਬੰਧ ਰੱਖਦੇ ਨੇ ਜਾਂ ਜਿਹੜੇ ਮਰਜ਼ੀ ਵਰਗ ਨਾਲ ਸੰਬੰਧ ਰੱਖਦੇ ਨੇ, UPSC ਦੀ ਟ੍ਰੇਨਿੰਗ ਵਾਸਤੇ 8 ਟ੍ਰੇਨਿੰਗ ਸੈਂਟਰ ਪੰਜਾਬ ਦੇ ਵਿੱਚ ਖੋਲ੍ਹੇ ਜਾਣਗੇ। ਉੱਥੇ ਲਾਇਬ੍ਰੇਰੀ ਵੀ ਹੋਊਗੀ, ਉੱਥੇ ਮਾਹੌਲ ਵੀ ਹੋਊਗਾ, ਉੱਥੇ ਜੋ ਲੇਟੈਸਟ ਟੈਕਨੀਕਸ ਹੋਣਗੀਆਂ, ਤਾਂ ਕਿ ਸਾਡੇ ਬੱਚੇ ਜਿਹੜੇ ਨੇ UPSC ਦੇ ਵਿੱਚ, ਆਮ ਤੌਰ 'ਤੇ ਇੱਕ ਦੋ ਬੱਚੇ ਪੰਜਾਬ ਦੇ ਹੁੰਦੇ ਆ ਜਿਹੜੇ ਰੈਂਕ ਲੈ ਲੈਂਦੇ ਆ ਆਪਣੀ ਮਿਹਨਤ ਨਾਲ, ਉਹ ਵੀ ਨਾਲ ਹੋਣ। ਅਤੇ ਜਿਹੜੇ ਬੱਚੇ ਪੁਰਾਣੇ ਕੋਚਿਸ ਨੇ, ਜਿੱਥੇ ਪਟਿਆਲੇ ਜਿਵੇਂ ਅਕੈਡਮੀ ਬਣੀ ਹੋਈ ਹੈ ਇੱਕ, ਪੁਰਾਣੇ ਕੋਚਿਸ ਉਹਨਾਂ ਦਾ ਵੀ ਐਕਸਪੀਰੀਅੰਸ ਲਵਾਂਗੇ, ਤਾਂ ਕਿ ਸਾਡੇ ਬੱਚੇ ਜਿਹੜੇ UPSC ਦੇ ਵਿੱਚ ਰੈਂਕ ਲੈਣ ਅਤੇ ਵੱਡੇ ਅਫਸਰ ਬਣਨ। ਸੋ ਅੱਜ ਉਹਦੀ ਵੀ ਮੀਟਿੰਗ ਹੈ। ਸੋ ਪੰਜਾਬ ਸਰਕਾਰ ਜਿਹੜੀ ਹੈ ਉਹ ਐਜੂਕੇਸ਼ਨ, ਕਿਉਂਕਿ ਵੈਸੇ ਵੀ ਕਿਹਾ ਗਿਆ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਸੋ ਪਰ ਉਪਕਾਰੀ ਵਿੱਦਿਆ ਨੂੰ ਅਸੀਂ ਹੋਰ ਪਰ ਉਪਕਾਰੀ ਬਣਾਉਣ ਲਈ
ਆਪਣੇ ਵੱਲੋਂ ਕੀਤੇ ਜਾ ਰਹੇ ਜਿਹੜੇ ਐਫਰਟਸ ਨੇ ਉਹਦੇ 'ਚ ਕੋਈ ਕਮੀ ਨਹੀਂ ਛੱਡਿਆ। ਦੇਖੋ ਇਹ ਤਾਂ ਪਹਿਲੀ ਤਰੀਕੇ ਨਾਲ ਪਲੈਨਿੰਗ ਕੀਤਾ ਉਹਨਾਂ ਨੇ, ਇਹੀ ਗੱਲ ਪੁਰਾਣੇ ਜਥੇਦਾਰ ਸਾਹਿਬ ਨੇ ਇੱਕ ਸਾਲ ਪਹਿਲਾਂ ਕਹੀ ਸੀ ਕਿ ਚੈਨਲ ਬਣਾ ਲਓ, ਉਦੋਂ ਕਿਉਂ ਨਹੀਂ ਉਹਨਾਂ ਦੀ ਗੱਲ ਮੰਨੀ ਗਈ। ਹੁਣ ਕੀ ਹੈ, ਇਹਨਾਂ ਨੂੰ ਪਤਾ ਸੀ, ਪਹਿਲਾਂ ਕਹਿੰਦੇ ਯੂਟਿਊਬ 'ਤੇ ਅਸੀਂ ਟੈਂਡਰ ਲਾਵਾਂਗੇ। ਇਹਨਾਂ ਨੇ ਸੋਚਿਆ ਹੋਇਆ ਸੀ ਕਿ ਨੇੜੇ ਜੇ ਜਾ ਕੇ ਫਿਰ ਆਪਾਂ ਇੱਦਾਂ ਕਹਾ ਲਾਂਗੇ, ਅਤੇ ਕਹਾ ਕੇ ਉਹ ਤੋਂ ਬਾਅਦ ਫਿਰ ਕਹਿ ਦਾਂਗੇ ਵੀ ਜਿਹੜਾ ਪੁਰਾਣਾ ਸੈਟਅਪ ਚੱਲਦਾ ਹਜੇ ਉਹੀ ਚੱਲਣ ਦਿਉ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਜਿਹੜਾ ਉਹਨਾਂ ਦਾ ਲੈਟਰ ਹੈ ਉਹਦੇ 'ਚ ਉਹਨਾਂ ਨੇ ਕਿਸੇ ਚੈਨਲ ਦਾ ਨਾਮ ਤਾਂ ਨਹੀਂ ਲਿਖਿਆ ਨਾ, ਉਹਨਾਂ ਨੇ ਕਿਹਾ ਕਿ ਸੈਟੇਲਾਈਟ ਚੈਨਲਾਂ 'ਤੇ ਵੀ ਪਵਿੱਤਰ ਗੁਰਬਾਣੀ ਦਾ ਪ੍ਰਸਾਰਣ ਹੋਣਾ ਚਾਹੀਦਾ। ਤਾਂ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਇੱਕੋ ਚੈਨਲ ਨੂੰ ਕਿਉਂ ਬੇਨਤੀ ਕਰ ਰਹੀ ਹੈ? ਇੱਕ ਨਿੱਜੀ ਚੈਨਲ ਹੈ, ਬਾਕੀਆਂ ਨੂੰ ਬੇਨਤੀ ਕਿਉਂ ਨਹੀਂ ਕਰ ਰਹੇ ਕਿ ਤੁਸੀਂ ਵੀ ਕਰ ਲਓ? ਆਹ ਜਿਹੜਾ ਹੁਣ ਇਸ ਵਕਤ ਮੈਂ ਬੋਲ ਰਿਹਾ, ਸਾਰੇ ਚੈਨਲਾਂ 'ਤੇ ਲਾਈਵ ਚੱਲ ਰਿਹਾ, ਵੈੱਬ ਚੈਨਲ ਵੀ ਹੋਣਗੇ, ਸੈਟੇਲਾਈਟ ਵੀ ਹੋਣਗੇ, ਕਿੰਨੇ ਜੇ 'ਚ ਕੀਤਾ ਪ੍ਰਬੰਧ ਹੈ ਆਪਾਂ? ਉਹਨੂੰ ਇਹ ਵੀ ਨਹੀਂ ਪਤਾ ਫ੍ਰੀ ਆਫ ਕੋਸਟ ਕੀ ਹੁੰਦਾ, ਉਹ ਕਹਿੰਦੇ ਅਸੀਂ ਕਦੋਂ ਪੈਸੇ ਲੈਂਦੇ ਹਾਂ। ਮੈਂ ਇੱਕ ਮਿੰਟ, ਸਾਡੀ ਤਿਆਰੀ ਇਹ ਹੈ, ਫੀਡ ਬਾਹਰ ਦੇ ਦਿਉ, ਕੈਮਰੇ 2-4 ਹੀ ਲੱਗਣਗੇ ਅੰਦਰ, ਕੋਈ ਮੈਂ ਨਹੀਂ ਕਹਿੰਦਾ ਕਿ ਦਰਬਾਰ ਸਾਹਿਬ ਦੇ ਅੰਦਰ ਗਲਿਆਰੇ ਦੇ ਵਿੱਚ ਕੋਈ, ਜਿੱਥੇ ਦਰਬਾਰ ਸਾਹਿਬ ਹੈ ਗੁਰੂ ਸਾਹਿਬ ਦੀ ਬੀੜ ਹੈ ਜਿੱਥੇ, ਉੱਥੇ ਕੋਈ ਰਸ਼ ਕਰਾਂਗੇ, ਕੈਮਰੇ ਉਨੇ ਹੀ ਰਹਿਣਗੇ। ਬਾਹਰ ਜਿਹੜੀ ਫੀਡ ਆਉਂਦੀ ਹੈ ਉਹ ਸਾਰਿਆਂ ਨੂੰ ਫ੍ਰੀ ਕਰ ਦਿਉ, ਸਾਰੇ ਆਪੇ ਆਪਣੀ ਚਲਾ ਦੇਣ, ਮਰਿਆਦਾ ਉਹ ਲਾਗੂ ਕਰ ਦੇਣ ਕਿ ਵਿਚਾਲੇ ਕੋਈ ਐਡ ਨਹੀਂ ਆਊਗੀ, ਈਵਨ ਲਿਖਤੀ ਵੀ ਐਡ ਨਹੀਂ ਆਊਗੀ ਥੱਲੇ ਪੱਟੀ 'ਤੇ, ਅੱਧਾ ਘੰਟਾ ਪਹਿਲਾਂ ਐਡ ਨਹੀਂ ਆਊਗੀ, ਅੱਧਾ ਘੰਟਾ ਬਾਅਦ 'ਚ ਐਡ ਨਹੀਂ ਆਊਗੀ। ਜਿਹੜਾ ਚੈਨਲ ਇਹਦੀ ਵਾਇਲੇਸ਼ਨ ਕਰਦਾ ਉਹਨੂੰ ਅਗਲੇ ਦਿਨ ਬਲੈਕਆਊਟ ਕਰ ਦਿਉ, ਪਰ ਨਹੀਂ ਕਰਨਾ ਇਹਨਾਂ ਨੂੰ ਦੇਣਾ, ਕਿਉਂਕਿ ਪਰਿਵਾਰ ਦਾ ਇਸੇ ਪਰ ਇਹੀ ਪਰਿਵਾਰ ਚਲਾਉਂਦਾ, ਸੋ ਇਹਨਾਂ ਨੂੰ ਹੀ ਦੇਣਾ। ਸਰ 24 ਤਾਂ ਮੈਂ ਜ਼ਿਆਦਾ ਕਹਿਤਾ, 24 ਤਾਂ ਮੈਂ ਜ਼ਿਆਦਾ ਕਹਿਤਾ, ਤੁਹਾਡੇ ਵਾਲੇ 1 ਘੰਟੇ 'ਚ ਕਰੀ ਬੈਠੇ ਸੀ ਜੀ, ਤੋਂ ਹੁਣ ਚਲਾ ਰਹੇ ਹੋ। ਅੱਜ ਕੱਲ੍ਹ ਤਾਂ ਲਾਈਵ ਵਿਊ ਐਡੇ ਐਡੇ ਆ ਗਏ ਜੀ, ਲਾਈਵ ਵਿਊ ਜਾਣਦੇ ਹੋ ਨਾ, ਫਿਰ ਤੁਹਾਨੂੰ ਵੀ ਨਹੀਂ ਪਤਾ ਲਾਈਵ ਵਿਊ ਨਾਲ, ਮੈਂ ਸਾਰੀ ਦੁਨੀਆ 'ਚ ਪ੍ਰਸਾਰਣ ਥੋੜ੍ਹੀ ਕਹਿ ਰਿਹਾ, ਮੈਂ ਲਾਈਵ ਵਿਊ ਨਾਲ ਫੀਡ ਦੇਣ ਨੂੰ ਕਹਿ ਰਿਹਾ ਜੀ, ਅਤੇ ਫੀਡ ਜਿਹੜੀ ਆ ਉਹ ਸਾਰੀ ਚੱਲੂਗੀ, ਉਹ ਅੱਜ ਤੱਕ ਵੀ ਲੈ ਲੂਗਾ, ਉਹ BBC ਵੀ ਲੈ ਲੂਗਾ, ਉਹ ਡੇਲੀ ਪੋਸਟ ਵੀ ਲੈ ਲੂਗਾ। ਹਾਂ ਇਹ ਬੜੀ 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 ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਗਵਰਨਰ ਨੂੰ ਇਹ ਨਹੀਂ ਪਤਾ ਕਿ ਸੈਸ਼ਨ ਜਿਹੜਾ ਉਹ ਲੀਗਲ ਸੀ ਜਾਂ ਇਲੀਗਲ ਸੀ। ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਵਾਰੀ 2 ਵਾਰੀ ਇੱਦਾਂ ਹੋਇਆ ਸੀ ਕਿ ਪ੍ਰੋਰੋਗ ਨਹੀਂ ਹੋਇਆ ਸੀ ਸੈਸ਼ਨ, ਅਤੇ ਦੁਬਾਰਾ ਬੁਲਾ ਲਿਆ ਗਿਆ ਸੀ ਗਵਰਨਰ ਦੀ ਪਰਮਿਸ਼ਨ ਤੋਂ ਬਿਨਾਂ। ਇਹ ਸੈਸ਼ਨ ਜਿਹੜਾ ਅਸੀਂ ਵੀ ਆਪਣੇ ਸੰਵਿਧਾਨ ਦੇ ਮਾਹਿਰਾਂ ਤੋਂ ਗੱਲ ਕਰਕੇ ਕੀਤਾ, ਕੱਚੀਆਂ ਗੋਲੀਆਂ ਨਹੀਂ ਖੇਡਦੇ ਮੈਂ ਮੈਡਮ, ਅਸੀਂ ਨਹੀਂ ਜਵਾਬ ਕੀ ਉਹਨਾਂ ਨੇ ਲੇਟ, ਉਹਨਾਂ ਨੇ ਡਿਲੇ ਕਰਨਾ। ਜੇ ਉਹ ਅੱਜ ਸਾਈਨ ਕਰਕੇ ਦੇ ਦੇਣ ਤਾਂ ਸ਼੍ਰੋਮਣੀ ਕਮੇਟੀ ਨੂੰ ਅਸੀਂ ਜਿਹੜੇ ਉਹ ਸੋਧ ਕੀਤੀ ਹੈ ਉਹ 'ਚ ਅਸੀਂ ਆਪਦੇ ਕੋਲ ਸਰਕਾਰ ਕੋਲ ਥੋੜ੍ਹੀ ਰਾਈਟਸ ਲਏ ਨੇ,
ਅਸੀਂ ਕਹਿ ਸ਼੍ਰੋਮਣੀ ਕਮੇਟੀ ਇਹ ਮੇਕ ਸ਼ੋਰ ਕਰੂਗੀ ਕਿ ਫਰੀ ਟੂ ਏਅਰ ਅਤੇ ਫਰੀ ਟੂ ਆਲ ਹੋਊਗਾ। ਸ਼੍ਰੋਮਣੀ ਕਮੇਟੀ ਨੂੰ ਹੀ ਅਸੀਂ ਜਿਹੜੇ ਆ ਉਹ ਉਹਨਾਂ ਦੀਆਂ ਸ਼ਕਤੀਆਂ ਵਧਾ ਰਹੇ ਹਾਂ, ਪਰ ਉਹ ਨਹੀਂ ਲੈਣਾ ਚਾਹੁੰਦੇ ਕਿਉਂਕਿ ਆ ਹੈ। ਗਵਰਨਰ ਸਾਹਿਬ ਕਿਉਂ ਨਹੀਂ ਤਿਆਰ ਜੀ ਇਸ ਚੀਜ਼ ਨੂੰ ਪਾਸ ਕਰਨ ਦੇ ਲਈ? ਪਤਾ ਨਹੀਂ ਜੀ, ਹੁਣ ਉਹ ਤਾਂ ਮਿਲਦੇ ਰਹੇ ਮੈਨੂੰ ਤੁਹਾਨੂੰ। ਹਾਂਜੀ, ਇੰਡੀਆ ਗੱਠਜੋੜ ਹੋਇਆ ਹੈਗਾ ਉਸ ਨੂੰ ਲੈ ਕੇ ਇੱਥੋਂ ਵਾਲੀ ਜਿਹੜੀ ਕਾਂਗਰਸ ਹੈ ਸੂਬਾ ਦੀ ਉਹ ਕਹਿ ਰਹੀ ਹੈ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਬਿਲਕੁਲ ਨਹੀਂ ਜਾ ਸਕਦੇ, ਅਸੀਂ ਤਾਂ ਇਹਨਾਂ ਦਾ ਮੂੰਹ ਦੇਖਣਾ ਪਸੰਦ ਕਰਦੇ। ਬਾਜਵਾ ਸਾਹਿਬ ਨੇ ਗੱਲ ਕਹੀ, ਕਿਵੇਂ ਚੱਲੂਗਾ ਇਹ ਗੱਠਜੋੜ? ਦੇਖੋ ਜੀ, ਕਾਂਗਰਸ ਨੇ ਇੱਕ ਵਧੀਆ ਗੱਲ ਕਹੀ ਕਿ ਅਸੀਂ ਵਿਰੋਧੀ ਧਿਰ ਸੀ, ਅਸੀਂ ਵਿਰੋਧੀ ਧਿਰ ਹਾਂ ਅਤੇ ਅਸੀਂ ਵਿਰੋਧੀ ਧਿਰ ਰਹਾਂਗੇ, ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਸਾਰੀ ਉਮਰ ਵਿਰੋਧੀ ਧਿਰ ਹੀ ਰਹਿਣ। ताज़ा अपडेट्स व बड़ी खबरों के लिए सब्सक्राइब करें आज प्रकाश टीवी और बेल आइकन दबाना ना भूलें।